ਹੁਣ ਰਸਤੇ ਛੋੜ ਦਿੱਤਾ ਮਾਈ ਸਾਹਿਬ ਨਵਾ ਮੁਨਸੇ ਵਜਰਾ ਤੈਲੀ ਦੀ ਤਰਫੇ ਖਿਆਲ ਬਵਾਇਆ ਇੱਕ ਦਿਹਾੜੇ ਹਜ਼ਰਾ ਤੈਲੀਆ ਗੁਲਾਮ ਕਮਰ ਨੂੰ ਲਾਇ ਕੇ ਸ਼ਿਕਾਰ ਖੇਡਣ ਵਾਸਤੇ ਓਏ ਤਰਫ ਜੰਗਲ ਦੀ ਆਇਆ ਅੱਗੋਂ ਇਹ ਖਰੋਂ ਡਿਠੋ ਨਿਆ ਗੁਲਾਮ ਕਮਰ ਨੂੰ ਮਗੇ ਰੁੱਸੇ ਦੇ ਜਬ ਦੌੜਾਇਆ ਉਹ ਭਜਦਾ ਭਜਦਾ ਗਿਆ ਲੱਖ ਦੁਰੇਡਾ ਗੁਲਾਮ ਕਮਰ ਹਰਣ ਕੋਲ ਸਫ਼ਰ ਢੇਰ ਕਰਾਇਆ ਤੇ ਓੜੇ ਗਿਆ ਮਾਲ ਲੱਗਾ ਹਾਂ ਉਸ ਨਾ ਜਮੋਲ ਫਧਾਇਆ ਅੱਗੋਂ ਇੱਕ ਯਹੂਦੀ ਸ਼ਿਕਾਰ ਪਿਆ ਖੇਡਦਾ ਫੜ ਕੇ ਕਮਰ ਗੁਲਾਮ ਨੂੰ ਆ ਉਸ ਆਪਣੇ ਨੌਕਰਾਂ ਕੋਲੋਂ ਢੇਰ ਮਰਾਇਆ ਕੈਦ ਕਰਕੇ ਲੈ ਗਿਆ ਘਰ ਆਪ ਦੇ ਉੱਥੇ ਇੱਕ ਰੁੱਖ ਦਿਆ ਹਿਸ ਨਾਲ ਬਣਾਇਆ ਹਜ਼ਰਤ ਅਲੀ ਕਰੇ ਸੋਚ ਦਲੀਲਾ ਆਖੇ ਅੱਲਾ ਨੂੰ ਮਾਲੇ ਮਾਂ ਦੋਸਤ ਸਾਦੇ ਇਤਨਾ ਚਿਹਰ ਕੇਸ ਤੂੰ ਲਾਇਆ ਖੁਰਾ ਕੱਢ ਕੇ ਕਮਾਰ ਗੁਲਾਮ ਦਾ ਉਹ ਮਗਰ ਯਾਰ ਦੇ ਟੋਰ ਸਿਧਾਇਆ ਅੱਗੋਂ ਬੱਦਾ ਬੈਠਾ ਡਿਠਾ ਯਾਰ ਪਿਆਰਾ ਜਬ ਦੇ ਯਹੂਦੀ ਦੀ ਕੈਸ ਚੋਂ ਵੰਨ ਛੁੜਾਇਆ ਦਵੇਂ ਆ ਬੈਠੇ ਨਮਾਨ ਦਰਿਆ ਦੀ ਉੱਤੇ ਜੇ ਉਦੋਂ ਸੁੱਤੇ ਯਹੂਦੀ ਨੂੰ ਨੌਕਰ ਜਬ ਜਗਾਇਆ ਤੇ ਉਹ ਛੇਕ ਤਲਵਾਰ ਆਇਆ ਕੋਲ ਨਾਂਦੇ ਹੋਏ ਹਜ਼ਰਤ ਅਲੀ ਨੇ ਜਜ਼ਬੇ ਨਾਲ ਬੁਲਾਇਆ ਜਿੰਦਾ ਰਾ ਦਿਓ ਕਿਆ ਜਿੰਦਾ ਰਾ ਦਰਖਦਾਮ ਸ਼ੌਕ ਤੁਹਾਡਾ ਰੱਬ ਖੀਂਦੇ ਨਾਲਿਆ ਵਿਖਾਇਆ ਹਜ਼ਰਤ ਅਲੀ ਆਖੇ ਕਰੇ ਹੁਕਮ ਸ਼ਿਤਾਬੀ ਆ ਉਸ ਯਹੂਦੀ ਅੱਗੋਂ ਨਾਰਾਏ ਫਰਮਾਇਆ ਆਖੇ ਯਾ ਹਜ਼ਰਤ ਮੇਰੀ ਔਰਤ ਸ਼ਕਲ ਬਾਦ ਸ਼ਕਲ ਹੋਈਏ ਅੱਲਾ ਨੂੰ ਮਾਲਿਮ ਕਿੱਥੇ ਉਸ ਆਂਦਾ ਸੁਭਾਗ ਲੁਟਾਇਆ ਤੇ ਤੁਸੀਂ ਹੁਣ ਦੁਆ ਮੰਗੋ ਉਸੇ ਲਈ ਹਜ਼ਰਤ ਅਲੀ ਆਖਿਆ ਉਹਨੂੰ ਲਾਇਆ ਕੋਲ ਸਾਡੇ ਦੁਆ ਮੰਗਸਾ ਜਰਾ ਵਿੱਚ ਉਸ ਦਾ ਕੋੜ ਵਜਾਇਆ ਯਹੂਦੀ ਹਾਰ ਗਿਆ ਹੈ ਆਪਣੀ ਔਰਤ ਨੂੰ ਹਜ਼ਰਤ ਅਲੀ ਦੇ ਕੋਲ ਲਿਆਇਆ ਹਜ਼ਰਤ ਅਲੀ ਆਖਿਆ ਦੱਸੇ ਨਾ ਸੱਜ ਜ਼ਬਾਨੋਂ ਆ ਰੱਬ ਤੈਨੂੰ ਕਿਹੜੀ ਗੱਲ ਤੋਂ ਬਾਅਦ ਸ਼ਕਲ ਆ ਬਣਾਇਆ ਔਰਤ ਆਖਿਆ ਮੇਰੇ ਉੱਤੇ ਬੰਦਾ ਰੱਬ ਦਾ ਆਸ਼ਿਕ ਹੋਇਆ ਤੇ ਉਸ ਦਰਦਿਆਂ ਮੈਂ ਆਪਣਾ ਆਪ ਛਪਾਇਆ ਮੈਂ ਰੰਧਿਆਮ ਨ ਵਿੱਚ ਧਿਆਨ ਦੇ ਹਿੱਕ ਦੇ ਦਰਦਿਆਂ ਮੈਂ ਆਪਣਾ ਆਪ ਲੁਕਾਇਆ ਤੇ ਉਸ ਬੁਰੀ ਦੁਆ ਚ ਦਿੱਤੀ ਏ ਮੇਰਾ ਹੁਸਨ ਹੀ ਰਿਹਾ ਇੱਕ ਪਲਕਾਰੇ ਛਗਲਾ ਰੰਗ ਬਦਲਾਇਆ ਤੁਸੀਂ ਹੁਣ ਦੁਆ ਮੰਗੋ ਯਾ ਹਜ਼ਰਤ ਸਤਾ ਨੂੰ ਕਿੱਸਾ ਖੋਲ ਸੁਣਾਇਆ ਹਜ਼ਰਤ ਅਲੀ ਹੱਥ ਉਠਾ ਕੇ ਦੁਆ ਮੰਗੀਏ ਰੱਬ ਮੇਰੇ ਉਸੇ ਵੇਲੇ ਉਸਦਾ ਕੋੜ ਹਟਾਇਆ ਚਮਕਾਰ ਉਸਾਂਦੇ ਨਿਕਲੇ ਨਾ ਜਿਵੇਂ ਦੇਵਾ ਪਰੀਆਂ ਸੁਲੇਮਾਨ ਨਬੀ ਦਾ ਤਖਤ ਉਡਾਇਆ ਉਹ ਦਵੇਂ ਰਾ ਲੱਗੇ ਉਹ ਸੰਗ ਹਜ਼ਰਤ ਅਲੀ ਦੇ ਤੇ ਉਸ ਨਬੀ ਸਾਹਿਬ ਦਾ ਦੀਨ ਸਿਖਾਇਆ ਹੁਣ ਉੱਥੋਂ ਪਿਛਾ ਨੀ ਲਈ ਨੇ ਘਰ ਤਿਆਰ ਚੇਤਾਪ ਦਾ ਤਰਫ ਘਰ ਦੀਏ ਚਾਇਆ ਫੋਤੇ ਤੋੜ ਮਦੀਨੇ ਸਾਰੇ ਸਫ਼ਰਾਂ ਦਾ ਪਦ ਮੁਕਾਇਆ ਇਨਾਨੂੰ ਦੇਵੇ ਨਾ ਹੁਣ ਛੱਡ ਥਾਈ ਆ ਅੱਗੇ ਮਾਈ ਸਾਹਿਬਾ ਤੁਰਿਆ ਮਗੇ ਇਮਾਮ ਹਨੇਫ ਦੇ ਰਣਿਆ ਕਿਸਿਆਂ ਨੂੰ ਕਿਉਂ ਵੀ ਆ ਵਧਾਇਆ ਲੰਮੀਆਂ ਛੱਡ ਤਰੀ ਰੰਬ ਲੋਚ ਮੀਆਂ ਲੈ ਯਾਰ ਆਖਿਆ ਗਣੀ ਪਾਸੀ ਕਿਉਂ ਕੱਲ ਦਾ ਹੀ ਖਿਆਲ ਬਵਾਇਆ ਮਗਰਾ ਮੈਂ
ਪੜ ਬਿਸਮਿਲਲਾ ਯਾਦ ਅੱਲਾ ਨੂੰ ਕਰੀਏ ਆ ਮੈਨੂੰ ਆਸਰੇ ਨ ਸਰਜਣ ਹਾਰ ਦੇ ਮਾਈ ਸਾਹਿਬ ਹੁਣ ਮਗੇਰ ਇਮਾਮ ਹਨੀਫ ਦੇ ਵੱਗੀ ਜਾਂਦੀ ਏ ਆਪਣਾ ਵਤਨ ਤੇ ਦੇਸ ਵਿਸਾਰ ਕੇ ਅੱਗੂ ਜੰਗਲ ਚ ਦੋਏ ਰਸਤੇ ਨਜ਼ਰ ਆਏ ਨਾ ਆਖੇ ਅੱਲਾ ਨੂੰ ਮਾਲਮ ਇਮਾਮ ਹਨੀਫ ਗਿਆ ਕਿਸ ਮੁਹਾੜ ਤੇ ਸੱਜੇ ਰਸਤੇ ਇਮਾਮ ਹਨੀਫ ਪਿਆ ਜਾਵੇ ਖੱਬੇ ਤੇ ਮਾਈ ਸਾਹਿਬ ਤੁਰੀਏ ਓਏ ਲੰਮੇ ਇਰਾਦੇ ਤੱਕ ਸਫਾਰ ਦੇ ਉਸੇ ਰਸਤੇ ਦੇ ਉੱਤੇ ਜ਼ੈਤੂਨ ਵੱਗੀ ਆਉਂਦੀ ਆਹੀ ਆ ਹਲਾ ਚਾਲੀਆਂ ਸਹੀਆਂ ਦਾ ਸਾਥ ਕਤਾਰ ਕੇ ਮਾਈ ਨੂੰ ਵਾਕਿਆ ਮਾਈ ਨੂੰ ਵੇਖ ਕੇ ਆਈਏ ਵਾਗ ਉਠਾ ਕੇ ਨਾਲੇ ਅੱਡੀ ਘੋੜੇ ਨੂੰ ਮਾਰ ਕੇ ਆਖੇ ਓਹੇ ਕੌਣ ਅਜਿਹਾ ਬਹੁਨੇ ਰਾਹ ਸਾਡੇ ਉਹ ਪੁੱਛਦੀ ਏ ਘੋੜੇ ਨੂੰ ਕੋਲ ਖਲਾਰ ਕੇ ਮਾਈ ਆਖਿਆ ਔਰਾ ਥੋ ਕੇ ਰਾਹ ਤੇ ਜਾਂਦਿਆਂ ਮੁਸਾਫਰਾਂ ਨੂੰ ਆ ਵੇਰੇ ਰਾਤ ਖਲੋ ਨਹੀਂ ਮੈਂ ਤੇਰਾ ਕੋਈ ਨੀ ਆਇਆ ਦੇਸ ਉਜਾੜ ਕੇ ਮਾਈ ਦਰਦਿਆਂ ਕੀਤਾ ਬੋਲ ਮਰਦਾਵਾ ਜੈਤੋਂ ਛੱਡਿਓ ਮੈਂ ਦਹਿ ਲੱਖ ਤਲਵਾਰ ਤੇ ਆਖੇ ਤੋਂ ਔਰਤ ਕਿਵੇਂ ਮਾਲੂਮ ਕੀਤਾ ਆ ਸੱਚੀ ਹੁਣ ਦੱਸੇ ਨਾ ਗੱਲ ਨਿਤਾਰ ਕੇ ਉਸ ਵੇਲੇ ਮਾਈ ਆਖਿਆ ਜਦੋਂ ਤਰੇਫ ਸਾਡੀ ਆਈ ਵਾਗ ਉਠਾ ਕੇ ਫੇਰ ਕਾਬ ਚ ਬਾਹਰ ਤੇਰਾ ਮੈਂ ਦਿੱਥੇ ਨਾਲ ਖੀਂਦੇ ਤਾੜ ਕੇ ਉਸ ਤੂੰ ਨਾ ਦੀਏ ਹੋ ਲੈ ਜਿਵੇਂ ਹੋਵਣੀ ਆ ਤੈਨੂੰ ਮਰੇ ਸਮੇਂ ਅੱਜ ਵੰਗਾਰ ਕੇ ਮਾਈ ਆਖਿਆ ਸਰ ਤੇਰੀ ਲਈ ਵੇਖ ਬਹਾਦਰੇ ਕਰ ਕੋ ਸ਼ਰਮ ਹਯਾ ਏਦਾਂ ਕਰਨੀ ਓ ਝਾਟ ਤਲਵਾਰ ਤੇ ਔਰਤ ਹੋ ਕੇ ਫਿਰਨੀ ਦੇਸ ਬਿਗਾਨੇ ਆ ਅੱਲਾ ਨੂੰ ਮਾਲਮ ਕਿਤਨੇ ਆਈ ਮੁਲਾਖ ਲਤਾੜ ਕੇ ਹਾਕ ਨਿਕਾਹ ਕਰਕੇ ਬਾਹਰ ਦੁਨੀਆਂ ਤੂੰ ਕਿਸਮਤ ਲਈ ਢੇਰ ਉਗਾੜ ਕੇ ਮਾਈ ਆਖੇ ਤੂੰ ਔਰਤ ਮੈਂ ਮਰੋਦਾ ਮਾਨਣਾ ਖੁਦਾ ਦਾ ਕਿਸ ਤੂੰ ਲੱਗੀਆਂ ਹਕਾਰ ਤੇ ਜੈਤੂਨ ਆਖਿਆ ਮੇਰੇ ਮਰਦਾਂ ਨਾਲ ਮੁਕਾਬਲੇ ਹਲਾ ਛਾਉ ਨੀ ਬਰਿੰਦਾ ਤੁਹਾਜੇ ਲੱਖ ਹਜ਼ਾਰ ਤੇ ਛੇਕ ਤਲਵਾਰ ਭਵੀਆਣ ਦਵਾਲੇ ਓਏ ਮਾਰੇ ਮਾਈ ਨੂੰ ਲਲਕਾਰ ਕੇ ਸ਼ੁਰੂ ਦਿੱਤੀ ਨੇ ਘਰ ਲੜਾਈ ਆ ਇੱਕ ਦੂਈ ਦਵਾਰ ਬਚਾਵੇ ਨਾ ਆਪਣੀ ਰੱਖੇ ਨ ਜਾਨ ਸਵਾਰ ਕੇ ਓੜੇ ਕਮਾਈ ਨੂੰ ਖਾਵੇ ਸਿਰ ਦੇ ਹੋਇਆ ਜਾਂ ਤੂੰ ਸੱਟੀ ਏ ਤਲਵਾਰ ਉਲਾਰ ਕੇ ਵਾਲ ਦੇ ਵਿੱਚ ਲਿਆ ਘਾਤ ਕਮਾਦਨੋ ਮਾਈ ਸਾਲੇ ਨੋਈਏ ਰੱਬ ਸਤਾਰ ਤੇ ਆਖੇ ਯਾ ਅੱਲਾ ਮੇਰੀ ਮਦਦ ਵਾਸਤੇ ਆ ਕਿਦੋਂ ਭੇਜ ਮਾਂ ਮਨੇ ਫਲੋ ਸਭ ਖਸਮਾਨੇ ਹੋ ਤੋਏ ਪਰਵਰ ਦੀ ਗਾਰ ਤੇ ਉਹਨੂੰ ਸੱਜੇ ਰਸਤੇ ਮਾਂ ਮਨੇ ਫਿਆ ਜਾਵੇ ਫਿੱਕੇ ਮੇਰੀ ਵਲੇਠ ਰੋਨੂੰ ਆਇਆ ਦਰਦ ਮਾਈ ਦਾ ਉਠਿਆ ਲੰਬ ਭਾਰ ਕੇ ਮੁਕਬੇਰ ਨੂੰ ਆਖਿਆ ਸਾ ਮਹਾਤਮਾ ਮੇਰੀ ਤੁਰੀ ਹੋਵੇ ਮਗੇਰ ਸਾਡੇ ਆ ਮੇਰਾ ਦਿਲ ਘਬਰਾਣਾ ਜਬ ਦੇ ਚੜ ਕੇ ਵੇਖ ਪਹਾੜ ਤੇ ਓਏ ਮੁਕਬੇਰ ਪਹਾੜ ਤੇ ਚੜਿਆ ਨਿਸੁਲਾਏ ਝਟ ਪਲਕਾਰ ਦੇ ਨਜ਼ਰ ਮਾਰੀ ਸੁਬਾਰ ਚ ਫੇਰੂ ਆ ਉਸ ਧਿਆਨ ਵੰਜ ਪਿਆ ਉਸ ਸਰਾਰ ਤੇ ਆਖੀ ਇਸ ਤਰਫੇ ਆ ਜੰਗਾਲੇ ਜੰਗ ਪਿਆ ਹੁੰਦਾ ਓਏ ਗਣੇ ਗਲਬਾ ਘਟਿਆ ਇੱਕ ਸਵਾਰ ਤੇ ਗੱਲ ਦੇ ਵਿੱਚ ਲਿਆਏ ਘਾਤ ਕਮਾਂਦਨੋ ਦੇਰ ਛਿਕਣ ਦੀ ਰਾਂਦੀ ਏ ਬਾਲ ਬਾਲੀ ਪਾਸੇ ਦੀ ਖਲਾ ਹਾਰ ਕੇ ਇਮਾਮ ਹਨੀਫਾ ਤਾਜ਼ੀ ਰੋੜ ਕੇ ਅਪੇੜਾ ਆਇਆ ਜਿਵੇਂ ਖੂਨੀ ਲਾਂਦੇ ਉਹ ਬਾਤ ਸ਼ਿਕਾਰ ਤੇ ਮਾਰ ਤਲਵਾਰ ਕਮੰਦ ਛੁੜਾਇਆ ਮਾਈ ਰੱਬ ਦਾ ਖਲੀਆ ਸ਼ੁਕਰ ਗੁਜ਼ਾਰ ਕੇ ਤਾਜ਼ੀ ਰੋੜ ਕੇ ਅਪੇੜਾ ਆਇਆ ਜਿਵੇਂ ਖੂਨੀ ਲਾਂਦੇ ਉਹ ਬਾਤ ਸ਼ਿਕਾਰ ਤੇ ਮਾਰ ਤਲਵਾਰ ਕਮੰਦ ਛੁੜਾਇਆ ਮਾਈ ਰੱਬ ਦਾ ਖਲੀਆ ਸ਼ੁਕਰ ਗੁਜ਼ਾਰ ਕੇ ਮਾਨਣਾ ਯੂਸੇ ਵੀ ਯਾਰ ਦਿਆ
بسم اللہ یاد اللہ نو کریے سب صفتے تو کاریگار تے جس ویلے امام نے کماند چھڑایا زیتون نو کاویڑ گا سب دی گئی چاڑ تے آکھے کی لگدا او تیرا اس دی مدد واسطے واگا گھوڑے دی آیا اے پھاڑ تے میں تو ڈر دین چتر شیر تے پاڑے دے دانو پریاں اڑ پہاڑ نو جاویں میں تھوں ڈار تے ہووے کون جی ہا جس میرا مار چھڑایا ہے بالا جند تلی تے آیا ہے دار تے امام نے فاکھیا ہے اپنی سور سمالا اگے غالے بوئی نال مائی میرے دے لڑ تے زیتون آکھیا ہے تو ہی جنگ کیتا نال میرے ایک نیزے نال مار مکایا ہاتھ بیٹھیاں مسینے تیرے تے دھار تے مارو کدو کھڑاک نکلے آئے بان کے لائے گی یار تیرے آ اجن قید کی تیون وی جی حال کھانے دے کار تے ایک ترا ہور نہ دھوا اج مائی تیری اتھو میرے گیا ہا مار تے ہن ہو لویں جویں ہونا ہی آ میں چلیاں پیسا خون تیرے دیاں بھار تے چھیک تلوار مار شاہ نے فنوا مالک رکھیا ہے ڈال تے لگی ہے تار تے ایویں کرندا بچائیاں تھکے وچ میدان دیوار ہے اک دوے تے کار تے اوڑے کتھیا رکھ دتیا نیا گلے وانگ پلوانا جان لئی تو رکھیا ہے ہاتھ کمبار دی چاہو سما منو زمینو مولنا ہلیا زور خرچ بیٹھی نال امام نے شہزادے دے لاڑ تے امام نے ماری فد زمین تے شکر رب دا کیتا جدو سینے تے آ بیٹھا ہے چاڑ تے چھک تلوار گال تے رکھے آ زیتون ہتھ بن کے مائی نو آکھے رکھ لم سوالنو ایاں تیرے در تے نا خدا دئیو رکھ لا مینو ایمان لہائی پاک پروار تے آکھ نکاح کرے سا نال امام حنیف دے آ آج میں راضی ہوئیاں پائیں تن پاک دے گھر دے مائی آکھے بچیا نہ مارے یتیم نو اللہ وی راضی ہوندا ہی آ ساڈے کیتے ہوئے سبار دے امام نے فلت نال شتابی دے او شکر رب دا کھلائے پاڑ دے مائی نو آکھے جا ہوگ مدینے آ میں قسم چاہی ہوئی خدا رسول دے ایک واری گلبا کرن شاہ ارم دے جا لشکار دے ہن ودا ہو کے تور پیا ہے توکل رب دی کار سفار دے آ او سویر امام نے فرا امڑیا آیا سرو فکار دے مائی آدی موڑ کیوں بھمیا ہے کوئی راضی ہونا ہے کس امار دے امام نے فکھ ہے مینو نتھے بھی سا نہیں آندا کہتے جتھے جان بچاون واسطے باہر مومن اندرو بدھی رکھ دے نہ لاکھ کفار تے رسیاں نال بدھے ساتھوں ناندے آ مائنو آکھے چھڑے آ وے شاہر مدینے دے وار دے ان بھی دو کے وگیا جاندہ یو میاں توقع رب دکار سفار تے فر بسم اللہ یاد اللہ نو کریے مینو آسرین پاک سبحان دے ہن رستے دتا ہے چھا دی ماں منے فنوا
اگلے دسیوں ذکر تمام دے مائی صاحب سنے سیاں زیتون نو لائے کے دوری طرف مدینے دیا ہتھی نپ کے لاڑ لگا مندے واگا گھوڑے اندیاں چائیاں نا زمین نو آمین خوف گمسان دے ہن پیڑائیاں ہانا وے جنگل سن ویران دے اگے کھیود شکار پیا کھیڑ دا وے چوسے جنگل بیا باہان دے حال وے اک بندی وانا دا اگے ہی رستہ مالک ہلایا میاں سارے کھائی دی دیتھے نار دھیان دی مائی دے کولو پوچھے آ کونوں نے کھائی دی کی تھوبان لے آن دے نی سچی گال دسیا نار زبان دی مائی آکھے بیٹی شاہ ایرام دے جیسنو ملک جان دے روم تے شام دی لڑی نار امام حنیف دے زیر کی تیے بیٹی ایلی شاہ مردہان دے یودی آکھے مائی آشکا زیتون دا اگے واج سنے ہوئے نے سدے نام نشان دے اے بکھے شا مائنو آ واگ گھرا نو جا جے تینو تمے ناپ دی جان دے مائی آکھے تسی مشرکو مواد قدیم دے حلا ویری راندھے او دین سلام دے یودی چھک تلوار تے کھیتی جانگ تیار اوے انہوں گسے چاڑ گے گا سب دفان دے او دو زیتون گا سب نار بلین دیا مائن وکھے چھاڑنے مشکا میریاں چیر کے چار ٹوٹے کرم کافر بے ایمان دے مائن نہیں سنی فریاد زیتون دے او اپے لڑین لگیا نار کافر نبی دے بے فرمان دے اوڑ ایک مائن زکھاں وے سیر دے ہویا اوے بھول گئے اوش جہان دے تو اٹھا کے دعا پئی منگے آکھے یا اللہ رکھ لے نال امان دے سوال منظور ہویا اے وچ جناب دے اوے ترا سو گئے رب رحمان دے وگی لال انہیریا ہویا اے سخت انہیرا حلا ویچ زمین سمان دے حکم جبرائیل فرشتے نو ہویا سنے گھوڑے پڑائیے جا مدینے آ اوتھے نفل بیٹھیے پڑ شکراہن دے جدو گیا ٹنیری آ یہودی راضی ہویا سردار نس ڈٹھا ویچ میدان دے زیتون وکھن چل نال میرے تیرے نوکر حسین ملاک تمام دے سنے رمال تے ماڑیاں خاطر تیری وانج کے کرہیں سیل مکان دے زیتون اکھے تسی مشرکو موڈ قدیم دے فیڑے دین دے جھگڑے نہ ہندو تے مسلمان دے میں سنے سیاں دین تے آئیاں اوے مسئلے سن قرآن دے میں حرام امام حنیف دا تسی واقف نے انہاں دے قدر تے شان دے او برا سن حسین دا فرزند ایلی شاہ مردان دے دو ترے پاک رسول دے نا اوے نبیاں دے شاہ سلطان دے او سل یودی سنے سیاں حلا زیتون لائے کے پہتایا او دے ساپنے کٹ گئے پاد سفران دے زیتون باغ دے وچ بہایا آف دروازے تے بیٹھے نار آرام دے زیتون گسب نار تکے طرف یودی دے بردیے چھڑے سا ارمان دے آکھے تین ظلم دا اجار دے وہا بے ایمانا ایک واریات چھوٹ وین دے مائے بندی وان دے او سر زیتون آتھ اٹھا کے دعائیں پہ منگے آکھے یا اللہ اوہ رکھ لا حق حنیف امام دے دیویں چھوٹی عمرا حق حضرات یوسف دا رکھیا یا جمعہ آنویچ کنان دے سوال منظور ہویا اے وے جناب دے مالک میں چکی تین کام آسان دے جندہ را دیو کیا جندہ را یاد اللہ نو کریے حلمینو اسرے مولے پاک دا
ਯਹੂਦੀ ਹੁਣ ਮਾਰਨ ਨੂੰ ਆਖਿਆ ਏ ਮੈਨੂੰ ਦੁੱਧਾਂ ਦੇ ਡੰਗਾ ਲੱਗਾ ਏ ਢੇਰ ਪਿਆ ਸਦਾ ਮਾਲਣ ਦੁੱਧਾਂ ਅੱਗ ਤੇ ਦਰਿਆ ਏ ਤੇ ਗਈਏ ਸਾਂ ਉਥਾਈਆ ਸੁਫਨੇ ਦੇ ਵਿੱਚ ਮੋਇਜ਼ਾ ਦਿੱਤਾ ਸੁਰਾ ਬਰਜ਼ਾ ਕਹਿੰਦਾ ਫਰਿਸ਼ਤਿਆਂ ਥਪੈਰਾ ਸੰਗਲ ਮਾਰੇ ਤਰਫ ਦੋਜ਼ਖ ਦੀ ਤੋਰ ਲਿਆਉਂਦੇ ਆ ਤੇ ਬੁਰਾ ਕੀਤਾ ਨੇ ਹਾਲ ਹਾਲਾਤ ਦਾ ਸਾਵਰਸ ਤੇ ਨਬੀ ਮੁਹੰਮਦ ਮਿਲਿਆ ਏ ਮਾਲਣ ਕਦਮਾਂ ਉੱਤੇ ਦਾਇ ਪਈ ਆ ਆਖੇ ਯਾਦ ਰੱਖ ਛੁੜਾ ਮੈਨੂੰ ਤੇ ਬੁਰਾਲ ਦਿਸੀਂਦਾ ਗੁਆਵੀਏ ਦੋਜ਼ਖ ਦੀ ਲਾਤ ਦਾ ਨਬੀ ਮੁਹੰਮਦ ਆਖਿਆ ਤੂੰ ਦੁਨੀਆਂ ਤੇ ਹੋਈਏ ਬੇਫਰਮਾਨ ਸਾਥੋਂ ਆ ਸਾਂਘਾ ਕਿਉਂ ਕੀਤੀ ਬਣੀਏ ਯਹੂਦੀ ਦੇ ਸਾਥ ਦਾ ਉਸੇ ਲਈ ਮਾਲਣ ਭਰਿਆ ਕਲਮਾ ਦੀਨ ਦਾ ਓਏ ਮੁਸਲਮਾਨ ਹੋ ਗਈ ਤੇ ਨਬੀ ਛੁਟਕਾਰਾ ਕਰਾ ਦਿੱਤਾ ਹੈ ਬੰਦੀਵਾਨ ਦੀ ਬਾਂਡ ਖਲਾਸ ਦਾ ਉਸੇ ਲਈ ਮਾਲਣ ਬਲ ਬਾਂਧੀ ਉੱਠੀਏ ਕਤਰਾਜ਼ਾ ਹਰ ਦਾ ਦੁੱਧ ਦੇ ਵਿੱਚ ਵਗਾਇਆ ਯਹੂਦੀ ਸਾਰਾ ਚ ਪੀਤਾ ਹੈ ਦੁੱਧ ਗਿਲਾਸ ਦਾ ਪੀਂਦਿਆਂ ਨਾਲ ਪਿਆ ਡੇਗ ਜ਼ਮੀਨ ਉੱਤੇ ਆ ਖਾਣਾ ਚੰਗਾ ਗਿਆ ਸੁਮੇਲ ਖੁਰਾਕ ਦਾ ਮਾਲਣ ਹਟ ਕੇ ਆਈ ਕੋਲ ਜ਼ੈਤੂਨ ਦੀ ਉਹ ਆਦੀ ਏ ਮੈਥੋਂ ਖੜੋ ਪਰੇੜੇ ਕੋਈ ਸੁਨੇਹਾ ਲਈ ਵਧੀ ਉਸੇ ਆਉਂਦੀ ਉਸ ਕਮਜ਼ਾਤ ਦਾ ਮਾਲਣ ਆਖੇ ਮੈਂ ਹਾਂ ਤੇਰੇ ਛੱਡਣ ਆਈ ਆ ਰੁਕਾ ਵੇਖ ਸਰਵਾਰਾ ਲੰਬੀ ਦਾਕ ਦਾ ਹਾਂ ਤੇਰੇ ਤੇਰੀ ਮੈਨੂੰ ਨਬੀ ਮੁਹੰਮਦ ਗਲਿਆ ਏ ਫਰ ਸਦਾ ਕਰੇ ਨਾਈਆ ਆਪ ਦਾ ਜ਼ੈਤੂਨ ਖੇਡੀ ਰਾਸੀ ਹੋਈਏ ਜੇ ਕੰਨੀ ਤੋਂ ਆਵਾਜ਼ ਆਇਆ ਸਰਵਰ ਆਲਮ ਦੀ ਬਾਤ ਦਾ ਹੁਣ ਹੱਥ ਪੈਰ ਜ਼ੈਤੂਨ ਦੇ ਛੁੱਟ ਗਏ ਓਏ ਘੋੜੇ ਤੇ ਉਹ ਸਵਾਰ ਖਲੀਏ ਕੜਿਆਲਾ ਨਾਪ ਬੁਰਾ ਕਰਾ ਆਈਏ ਕੋਲ ਯਹੂਦੀ ਦੇ ਮਾਰ ਮਾਰ ਕੇ ਬੁਰਾ ਕੀਤਾ ਹਾਲ ਕਮਜ਼ਾਤ ਦਾ ਜ਼ੈਤੂਨ ਹੁਣ ਕਰੇ ਸੋਚ ਦਲੀਲਾ ਆਖੇ ਕਿਵੇਂ ਜਾਵਾਂ ਤਰੇ ਮਦੀਨੇ ਦੇ ਇੱਥੋਂ ਪੈਂਦਾ ਏ ਲੰਮੀ ਵਾਟ ਦਾ ਹੁਣ ਥਾਂ ਹੀ ਛੱਡ ਜ਼ੈਤੂਨ ਨੂੰ ਇਮਾਮ ਹਨੀਫ ਦਾਰ ਸੁਣਾ ਆਇਆ ਦਰਸ਼ਨ ਕਿਵੇਂ ਕੀਤਾ ਸ਼ਾਹ ਇਰਮ ਦੀ ਮੁਲਾਕਾਤ ਦਾ ਉਸਤਾਦ ਬਲੋਚ ਮੀਆਲਾ ਯਾਰ ਏ ਓਏ ਨੂਰ ਤੇ ਮਾਰ ਹਮਦੇ ਨਾ ਸਿਆਪ ਦਾ ਮੁਰਸ਼ਿਦ ਪੇਰ ਸਿਆਲਾ ਜਿਸ ਮੈਨੂੰ ਥਾਪਣੇ ਲਾਏ ਪਹਿਲਾਂ ਅੱਲਾ ਉੱਚਾ ਦਰਜਾ ਬਣਾਇਆ ਨੇਕ ਅਸ਼ਰਾਫ ਦਾ ਯਾਦ ਅੱਲਾਹ ਨੂੰ ਕਰੀਏ ਹਲਾ ਮੈਨੂੰ ਆਸਰੇਨ ਸਰ ਜਾਣ ਹਾਰ ਦਾ ਹੁਣ ਜ਼ੈਤੂਨ ਆਖੇ ਕਿਵੇਂ ਜਾਵਾਂ ਤਰਫ ਮਦੀਨੇ ਦੇ ਆ ਇੱਥੋਂ ਲੰਮੇ ਪਾਦ ਸਫਾਰ ਦਾ ਉਹ ਤੁਰੀ ਆਈ ਮਗੇਰ ਇਮਾਮ ਹਨੀਫ ਦੇ ਹਲਾ ਪਰੇਤ ਕੇ ਲਾੜ ਮੁਹਾਰ ਦਾ ਰਲ ਮਿਲ ਕੇ ਸਹੀਆਂ ਟੁਰੀਆਂ ਜਿਵੇਂ ਕੂੰਜਾ ਉੱਡੀਆਂ ਸਾਰੇ ਲਾਏ ਕੇ ਸਾਥ ਪਰਿਵਾਰ ਦਾ ਤੇ ਜਿਵੇਂ ਕੀਤੇ ਪਰਵਾਸ ਸ਼ੌਬਾਜ਼ਾਨਾ ਹਲਾ ਬਟੇਰਾ ਉਡਵਾਈਂਦਾ ਮੇਰ ਸ਼ਿਕਾਰ ਦਾ ਅਪੜੀਏ ਦੇ ਸਾਪਣੇ ਉੱਤੇ ਔ ਲੰਮਾ ਕੱਟ ਗਈਏ ਫਦ ਸਫਾਰ ਦਾ ਜਾਂਦੀ ਜਾਂਦੀ ਕਿਸ ਜਾ ਤੇ ਜੇ ਖਲੀਆ ਕੰਨੀ ਮੀਆਂ ਸੁਣੇ ਆਵਾਜ਼ ਕਕਾਰ ਦਾ ਘੋੜੇ ਤੋਂ ਲਾਏ ਕੇ ਫਹਾੜ ਉੱਤੇ ਚੜੀਏ ਓਏ ਨਸੂ ਲਾਇਆ ਝੱਟ ਪਲਕਾਰ ਦਾ ਨਜ਼ਰ ਮਾਰੀ ਸੁਬਾਰ ਚ ਫੇਰੂਆ ਵਿੱਚ ਮੈਦਾਨ ਦੇ ਮੁਲਕ ਦੀ ਥੈ ਬੇਸ਼ੁਮਾਰ ਦਾ ਹੇਠ ਪਹਾੜੀ ਦੇ ਜੰਗ ਪਿਆ ਹੋਵੇ ਓਏ ਗਤੀ ਖਰੇ ਨੀਗਾ ਤਲਵਾਰ ਦਾ ਤੇ ਬਿਜਲੀ ਵਾਂਗ ਚਮਕਿਆ ਤਲਵਾਰੇ ਜਿਵੇਂ ਧਾਗਾ ਚਮਕਿਆ ਤਿੱਲੇ ਦੀ ਤਾਰ ਦਾ ਵਿੱਚ ਮਾਂ ਮਨੇਫਾ
پچھلے پیراں تے ہٹ کے لڑدا آوے اون پتہ نہ لگا کھو دے پاڑ دا وچ کھو دے ڈائے پیا ہملی مار کے باہر آیا جتے گے چھوٹا نہیں فدے گیا بائے اتھائی ادھرو بنے آئے کام خوار دا او دوے کافر امام نے سنو مارن بھناوے کار کے زور بلکار دا اتنے تائیں زیتون تیر کس کے ماریا اتھائی مٹی دے ویچ مڑدا گیا ہر آل مڑدار دا اتھائی بائے کے مارے تیر ظلام دے سارے بے ایمان چلے نا تماشا ویکھ کھڑکار دا چھٹنے تیر ظلام دے جنہیں فلیاں باغاں دے اتے آ بدڑ مینہ وسیندا اے جھمب کا ہار دا اکھے نے کدواں دے ن تیر ظلام دے پتہ کرن لگے ن پہاڑ دی گار دا اگو گو کے ویری سائتوں ڈٹھانے سارے بے ایمان چلے نا جویں قبر تھوار رو کمب جاندا اے گونے گار دا زیتون تیرا نال وال کے اگے چلا اے نا شعر ذکر سنا ہے چلی اوئے کافراں دی دار دا تے جویں ماریے بندوک شکاریاں پکھی اڑ دے ن کر کے جھٹ اڑار دا جویں مرغاں نو خوف شکاریاں دے اگے ہی اڑ جاندے نارا سن للکار دا تیرا نال کوال کے اگے لا ایسا جویں چلیاں بھیڈا سور نہ سملے نا جدو سایا ویندا نے پائے بگاڑ دا اور پیڑ گئے نوڑو سیڑ کوڑ شاہ ایرام دے زارو سار پہ رومے نا وجی میں وسدے میں فار دا آنکھیں لڑکی تیری آ سانو مارے نا ایڈا دھمنے آئے کام خوار دا تو سیڑ شاہ ایرام آ ہیرانو کے بائے گیا غالب نرے ہرا سرکار دا جگڑے جیندے پائے گیا نیا سودا ہویا بند بازار دا سارے مٹھی میٹھ کے بائے گئے ہویا ماتمی ویس در مہر دا اتنے تائیں امام حنیف دے کولا بندہ کوئی نہ رائے گیا او لکھ لکھ واری رب دا شکر گزار دا زیتون گئی کول امام حنیف دے چمے قدم امام دے شکرانہ پڑھے رب ستار دا دویں بیٹھے ہو اکٹھے آ ایک دوے نو گلاں کرن دا کر کے سوچ پیار دا زیتون ساری آ یہودی والی گال سنائیے جویں تانوں قصہ دسیا اے گل گفتار دا دے بلوچ میاں لا یار آ چودہ تھواک بالیے تاں وی کوئی نہیں پنج تن پاک دے بھار دا جندہ رہ